ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾ ਰਹੇ ਬਹੁਤ ਈਜ਼ੀ ਰੈਸਪੀ। ਦੇਖੋ ਘਰ ਜੇ ਤੁਹਾਡੇ ਕੋਈ ਸਬਜ਼ੀ ਨਹੀਂ ਹੈਗੀ, ਜਿਵੇਂ ਆਪਾਂ ਹੁਣ ਮੈਂ ਆਟਾ ਲਿਆ ਜੀ, ਆਟੇ ਤੋਂ ਆਪਾਂ ਬਣਾ ਲਾਂਗੇ ਈਜ਼ੀ ਰੈਸਪੀ ਬਣਾਉਣੀ। ਮੈਂ ਖੁਰਾਕ ਦਾ ਆਟਾ ਲਿਆ, ਠੀਕ ਹੈ ਜੀ। ਦੇਖੋ ਇਹਨੂੰ ਵੀ ਆਪਾਂ ਹੁਣ ਜਾਣ ਨਹੀਂ ਦਿੰਦੇ, ਇਹਦਾ ਜਦੋਂ ਤੱਕ ਅਰਕ ਨਹੀਂ ਕੱਢ ਲੈਂਦੇ। ਇਹੀ ਤਾਂ ਲੇਡੀਜ਼ ਦੀ ਆਪਣੀ ਹੈਗੀ ਹੈ ਵੀ ਆਪਾਂ ਕੋਈ ਵੀ ਚੀਜ਼ ਵੇਸਟ ਨਹੀਂ ਕਰਨੀ। ਦੇਖੋ ਹੁਣ ਇਹਦੇ ਵਿੱਚ ਮੈਂ ਪਾਣੀ ਪਾ ਲਿਆ। ਪਾਣੀ ਪਾ ਕੇ ਹੁਣ ਆਪਾਂ ਬਿਲਕੁਲ ਇਹਨੂੰ ਸੌਫਟ ਕਰ ਲੈਣਾ। ਸੌਫਟ ਵੀ ਚੰਗੀ ਤਰ੍ਹਾਂ ਮਸਲ ਲੈਣਾ, ਪਾਣੀ ਦੇ ਵਿੱਚ ਵੀ ਮਿਲ ਜੇ ਜਾਵੇ। ਅਤੇ ਜਦੋਂ ਇਹਨੂੰ ਫਿਰ ਆਪਾਂ 5 ਮਿੰਟ ਲਈ ਇੱਦਾਂ ਹੀ ਰੱਖ ਦਾਂਗੇ। ਜਦੋਂ ਇਹ ਵਿੱਚ ਸੌਫਟ ਜਿਹਾ ਹੋ ਜਾਊਗਾ, ਉਸ ਤੋਂ ਬਾਅਦ ਆਪਾਂ ਛੰਨੀ ਲਵਾਂਗੇ। ਦੇਖੋ ਜੀ ਹੁਣ ਮੈਂ ਇਹਨੂੰ ਰੱਖ ਰਹੀ ਹਾਂ ਨਾ, ਤਾਂ ਪਾਣੀ ਥੋੜ੍ਹਾ ਹੋਰ ਪਾ ਦਾਂਗੇ ਇਹਦੇ ਵਿੱਚ, ਕਿਉਂਕਿ ਇਹ ਥੋੜ੍ਹਾ ਪਾਣੀ ਦੇ ਵਿੱਚ ਭਿੱਜ ਜੇ ਜਾਊਗਾ। ਦੇਖੋ ਹੁਣ ਜੀ ਲਊਂਗੀ ਮੈਂ ਛੰਨੀ। ਫਿਰ ਜੀ ਉਹ ਮੈਂ ਜੋ ਆਟਾ ਭਿਓਂਇਆ ਸੀ ਉਹ ਮੈਂ ਵਿੱਚ ਰੱਖ ਲੂँਗੀ, ਨਾਲੇ ਉਹ ਪਾਣੀ ਵੀ ਪਾ ਲਾਂਗੇ। ਦੇਖੋ ਠੀਕ ਹੈ ਜੀ। ਚੰਗੀ ਤਰ੍ਹਾਂ ਆਪਾਂ ਇਹਨੂੰ ਧੋਣਾ ਆਟੇ ਨੂੰ, ਠੀਕ ਹੈ। ਇਹਦਾ ਆਪਾਂ ਗਲੂਟਨ ਕੱਢਣਾ। ਦੇਖੋ ਹੁਣ ਇੱਥੇ ਤਾਂ ਮੇਰਾ ਕੰਮ ਠੀਕ ਨਹੀਂ ਆਊਗਾ, ਕਿਉਂਕਿ ਇਹਦੇ ਲਈ ਪਾਣੀ ਪੂਰਾ ਚਾਹੀਦਾ ਹੁੰਦਾ। ਹੁਣ ਮੈਂ ਇਹਨੂੰ ਸ਼ਿੰਕ ਦੇ ਵਿੱਚ ਚੰਗੀ ਤਰ੍ਹਾਂ ਧੋ ਲੂँਗੀ ਜੀ, ਠੀਕ ਹੈ। ਟੈਪ ਛੱਡ ਕੇ ਦੇਖੋ ਮਿੰਟ ਜੀ। ਹੁਣ ਤਾਂ ਹੱਥ 'ਚ ਕੈਮਰਾ ਵੀ ਫੜਿਆ ਅਤੇ ਇਹਨੂੰ ਕਰ ਰਹੀ ਹਾਂ। ਮੈਨੂੰ ਇੱਕ ਮੈਂ ਧੋ ਕੇ ਫਿਰ ਤੁਹਾਨੂੰ ਮਿਲਦੀ ਹਾਂ ਜੀ, ਠੀਕ ਹੈ ਜੀ। ਫਿਰ ਮੈਂ ਤੁਹਾਨੂੰ ਦਿਖਾਉਣੀ ਆ, ਠੀਕ ਹੈ ਜੀ। ਦੇਖੋ ਜੀ ਆਪਾਂ ਇਹਦਾ ਗਲੂਟਨ ਕੱਢ ਲਿਆ ਚੰਗੀ ਤਰ੍ਹਾਂ ਨੂੰ ਧੋ ਕੇ ਆਟੇ ਨੂੰ। ਉਹ ਕਹਿੰਦਾ ਜੀ ਹੁਣ ਬਸ ਕਰੋ ਬਸ ਕਰੋ, ਪਰ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਧੋ ਕੇ ਦੇਖੋ ਜੀ ਸਟਰੈਚ ਜਦੋਂ ਤੱਕ ਹੋ ਜਾਂਦਾ ਉਦੋਂ ਤੱਕ ਧੋਈ ਜਾਣਾ ਇਹਨੂੰ, ਠੀਕ ਹੈ। ਜਿਹੜਾ ਆਪਾਂ ਇਹਦਾ ਗਲੂਟਨ ਹੀ ਲੈਣਾ। ਦੇਖੋ ਮੈਂ ਪਾਣੀ ਪਾ ਕੇ ਥੋੜ੍ਹਾ ਹੋਰ ਧੋ ਲੈਂਦੇ ਹਾਂ। ਅਤੇ ਉਸ ਤੋਂ ਬਾਅਦ ਜੇ ਤੁਸੀਂ ਇਹਨੂੰ ਬਣਾਉਣਾ ਵੀ ਹੈ ਨਾ, ਇਹਨੂੰ ਇਹ 'ਚ ਪਾਣੀ ਚੰਗੀ ਤਰ੍ਹਾਂ ਕੱਢ ਦੇਣਾ। ਅਤੇ ਜੇ ਤੁਸੀਂ ਰੱਖਣਾ ਹੈਗਾ ਇੱਕ ਬਾਊਲ ਦੇ ਵਿੱਚ ਲੈ ਕੇ, ਅਤੇ ਉਹਦੇ ਵਿੱਚ ਪਾਣੀ ਪਾ ਕੇ ਤੁਸੀਂ ਇੱਕ ਦਿਨ ਫਰਿੱਜ 'ਚ ਰੱਖ ਸਕਦੇ ਹੋ। ਉਸ ਤੋਂ ਜ਼ਿਆਦਾ ਦੇਰ ਨਹੀਂ ਰੱਖ ਸਕਦੇ ਗੇ, ਕਿਉਂਕਿ ਫਿਰ ਇਹ ਆਟਾ ਜੀ ਹੈ ਨਾ, ਇਹ ਪੂਰਾ ਪਾਣੀ ਇਹਦੇ ਉੱਪਰ ਤੱਕ ਭਰਿਆ ਹੋਣਾ ਚਾਹੀਦਾ ਵੀ ਇਹ ਚੰਗੀ ਤਰ੍ਹਾਂ ਭਿੱਜ ਜੇ, ਠੀਕ ਹੈ ਜੀ। ਆਹ ਦੇਖੋ ਮੈਂ ਇੱਦਾਂ ਆਟਾ ਵੀ ਆਪਾਂ ਫਰਿੱਜ ਰੱਖ। ਚਲੋ ਮੈਂ ਤਾਂ ਹੁਣ ਹੀ ਬਣਾਉਣੀ ਹੈ ਇਹਦੀ ਰੈਸਪੀ, ਹੈ ਨਾ, ਤੁਹਾਨੂੰ ਦਿਖਾਉਣਾ ਵੀ ਆ, ਤਾਂ ਕਰਕੇ ਜੀ ਆਪਾਂ ਲੈ ਲਿਆ। ਮੈਂ ਜੀ 2 ਪਿਆਜ਼ ਲਏ ਆ, ਲਸਣ ਲਿਆ ਅਤੇ ਟਮਾਟਰ ਲਿਆ। ਮੈਂ ਅਦਰਕ ਨਹੀਂ ਲਊਂਗੀ, ਫਿਰ ਅਦਰਕ ਦਾ ਫਲੇਵਰ ਜਿਹਾ ਆਉਂਦਾ। ਤੁਸੀਂ ਹਰੀ ਮਿਰਚ ਲੈ ਸਕਦੇ ਹੋ, ਮੈਂ ਸਿਰਫ ਇਹੀ ਚੀਜ਼ ਲਈ ਹੈ। ਮੈਂ ਇਹਨੂੰ ਮਿਕਸੀ ਜਾਰ 'ਚ ਪਾ ਕੇ ਹੁਣ ਜਿਹਨੂੰ ਆਪਾਂ ਗ੍ਰਾਇੰਡ ਕਰ ਲਾਂਗੇ, ਠੀਕ ਹੈ ਜੀ। ਹੁਣ ਆਪਾਂ ਕੜਾਹੀ 'ਚ ਤੇਲ ਪਾ ਲਿਆ। ਮੈਂ ਸਰੋਂ ਦਾ ਤੇਲ ਲਿਆ, ਤੁਸੀਂ ਰਿਫਾਈਨਡ ਕੁਛ ਵੀ ਲੈ ਸਕਦੇ ਹੋ, ਦੇਸੀ ਘਿਓ, ਜੋ ਵੀ ਤੁਹਾਡਾ ਮਨ ਹੈ। ਦੇਖੋ ਜੀ ਤੇਲ ਗਰਮ ਹੋ ਗਿਆ, ਕਿਉਂਕਿ ਇਹ ਘਰ ਦਾ ਤੇਲ ਹੋਣ ਕਰਕੇ ਇਹਦਾ ਕਲਰ ਜ਼ਿਆਦਾ ਚੇਂਜ ਨਹੀਂ ਹੁੰਦਾ ਗਾ। ਬਸ ਜੇ ਥੋੜ੍ਹਾ ਜਿਹਾ ਠੰਡਾ ਹੁੰਦਾ ਫਿਰ ਆਪਾਂ ਇਹਦੇ ਵਿੱਚ ਵੜੀਆਂ ਪਾ ਦਾਂਗੇ। ਦੇਖੋ ਜਦੋਂ ਫਰਾਈ ਹੋ ਜਾਣਗੇ ਇਹ ਡਬਲ ਹੋ ਜੂਗੀ। ਇਹਦਾ ਸਾਈਜ਼ ਜਿਵੇਂ ਆਪਾਂ ਪਾਵਾਂਗੇ ਇਹ ਡਬਲ ਸਾਈਜ਼ ਹੀ ਹੋ ਜਾਂਦੀ ਹੈ, ਠੀਕ ਹੈ। ਵੇਖੋ ਵੀਡੀਓ ਦੇ ਚੱਕਰ 'ਚ ਮੇਰਾ ਹੱਥ ਵੀ ਸੜ ਚੱਲਿਆ, ਕਿਉਂਕਿ ਤੇਲ ਉਛਲ ਕੇ ਪੈਂਦਾ, ਤਾਂ ਕਰਕੇ ਜੀ ਮੇਰੇ ਹੱਥ 'ਤੇ ਪੈ ਗਿਆ ਸੀ। ਕੋਈ ਗੱਲ ਨਹੀਂ, ਫਿਰ ਵੀ ਆਪਾਂ ਬਣਾਉਣੀ ਹੈ ਵੀਡੀਓ। ਦੇਖੋ ਜੀ ਦੇਖੋ ਕਿੰਨਾ ਸੌਫਟ ਹੈ, ਵੇਖੋ ਸਟਰੈਚ ਹੋਈ ਜਾਂਦਾ ਨਾ ਜੀ, ਕਿੰਨਾ ਵਧੀਆ ਬੜੀਆਂ ਬਣਨੀਆਂ ਇਹਦੀਆਂ। ਅਤੇ ਖਾਣ 'ਚ ਵੀ ਬਹੁਤ ਟੇਸਟੀ ਆ, ਤੁਸੀਂ ਬਣਾਇਓ ਜੇ। ਈਜ਼ੀ ਰੈਸਪੀ ਆ, ਘਰ ਦੀ। ਵੇਖੋ ਘਰੇ ਆਟੇ ਦੇ ਨਾਲ ਹੀ ਤਾਂ ਬਣਾਉਣੀ ਆ। ਦੇਖੋ ਉਹੀ ਮੈਂ ਤੇਲ ਜਿਹੜਾ ਲਿਆ ਸੀ ਉਹ ਮੈਂ ਹੁਣ ਕੁੱਕਰ 'ਚ ਪਾ ਲਿਆ ਜੀ, ਠੀਕ ਹੈ। ਇਹਦੇ 'ਚ ਮੈਂ ਕੁਛ ਵੀ ਜੀਰਾ ਵੀ ਹਿੰਗ ਵਗੈਰਾ ਕੋਈ ਵੀ ਨਹੀਂ ਲਏਗੇ ਜੀ, ਬਸ ਸਿੰਪਲ ਉਹੀ ਜੋ ਆਪਾਂ ਗ੍ਰਾਇੰਡ ਕੀਤਾ ਉਹੀ ਮਸਾਲਾ ਲਿਆ ਜੀ, ਠੀਕ ਹੈ ਜੀ। ਪਿਆਜ਼ ਟਮਾਟਰ, ਠੀਕ ਹੈ। ਹੁਣ ਆਪਾਂ ਇਹਨੂੰ ਭੁੰਨ ਲਾਂਗੇ, ਭੁੰਨ ਕੇ ਅਤੇ ਫਿਰ ਆਪਾਂ ਮਤਲਬ ਵੇਖੋ ਆ ਬੜੀਆਂ ਜਿਹੜੀਆਂ ਮੈਂ ਕੀਤੀਆਂ ਸੀ, ਵੇਖੋ ਬਹੁਤ ਵਧੀਆ। ਅਤੇ ਤੁਸੀਂ ਹੁਣ ਇਹਨੂੰ ਇੱਕ ਮੈਂ ਆਲੂ ਲਿਆ, ਉਹ ਮੈਂ ਬੋਇਲ ਲਿਆ, ਤੁਸੀਂ ਨੋਰਮਲ ਵੀ ਲੈ ਸਕਦੇ ਆ। ਉਹਦੇ ਲਈ 2 ਤੁਸੀਂ ਵਿਸਲ ਮਰਵਾ ਲਿਓ ਜੇ ਤੁਸੀਂ ਉਹ ਵਾਲੇ ਆਲੂ ਲੈਣੇ। ਹੁਣ ਮੈਂ ਇੱਕ ਬਾਉਲ ਦੇ ਵਿੱਚ ਵੇਖੋ ਮਿਰਚ ਲੈ ਲਈ ਆ, ਲਾਲ ਮਿਰਚ ਲੈ ਲਈ ਆ, ਨੂਣ ਲੈ ਲੂँਗੀ, ਅਤੇ ਧਨੀਆ ਮੈਂ ਕ੍ਰਸ਼ ਕੀਤਾ ਘਰੇ ਮਿਕਸੀ ਜਾਰ 'ਚ ਕੀਤਾ ਜੀ, ਆ ਜੀ। ਅਤੇ ਹਲਦੀ ਲਊਂਗੀ, ਬਸ ਇੰਨਾ ਕੁ ਸਮਾਨ ਲਊਂਗੀ ਮੈਂ, ਜ਼ਿਆਦਾ ਕੁਛ ਨਹੀਂ ਹੋਰ ਲੈ ਰਹੀ, ਨੋਰਮਲ ਆ ਜੋ ਘਰੇ ਆਪਣੇ ਹੁੰਦੇ ਮਸਾਲੇ। ਦੇਖੋ ਇੱਧਰ ਮਸਾਲਾ ਵੀ ਥੋੜ੍ਹਾ ਭੁੰਨ ਗਿਆ। ਹੁਣ ਮੈਂ ਹਲਦੀ ਜੋ ਵੀ ਮਸਾਲੇ ਇਹਦੇ ਵਿੱਚ ਪਾ ਲੂँਗੀ, ਪਾਣੀ ਪਾ ਕੇ ਹੋਰ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ, ਠੀਕ ਹੈ ਜੀ। ਜਦੋਂ ਇਹ ਥੋੜ੍ਹਾ ਤੇਲ ਛੱਡ ਜੂਗਾ ਉਦੋਂ ਤੱਕ ਆਪਾਂ ਇਹਨੂੰ ਪਕਾਵਾਂਗੇ, ਠੀਕ ਹੈ ਜੀ। ਦੇਖੋ ਬਹੁਤ ਟੇਸਟੀ ਸਬਜ਼ੀ ਬਣਦੀ ਹੈ ਜੀ, ਬਹੁਤ ਵਧੀਆ।
ਬਣਾਇਓ ਜੇ, ਤੇ ਈਜ਼ੀ ਹੈਗਾ ਘਰੇ ਤੁਹਾਡੇ, ਜੋ ਕੁਛ ਵੀ ਨਹੀਂ ਹੁੰਦਾ ਤੁਸੀਂ ਇਹ ਬਣਾ ਸਕਦੇ ਹੋ ਵਧੀਆ। ਭਾਵੇਂ ਰਾਈਸ ਨਾ ਖਾਓ, ਭਾਵੇਂ ਚਪਾਤੀ, ਕੁਛ ਵੀ ਰੋਟੀ ਲਓ, ਬਹੁਤ ਵਧੀਆ ਲੱਗਦੀ ਹੈ ਜੀ। ਸਿੰਪਲ ਵੀ ਤੁਸੀਂ ਖਾਓਗੇ ਨਾ ਇੱਦਾਂ ਹੀ, ਵੇਖੋ ਹੁਣ ਫਰਾਈ ਕੀਤੀ, ਮੇਰੇ ਬੱਚੇ ਤਾਂ ਇੱਦਾਂ ਹੀ ਖਾ ਲੈਂਦੇ। ਆਹ ਵੇਖੋ ਵੀਡੀਓ ਦੇ ਚੱਕਰ ਵਿੱਚ ਮੈਂ ਮਸਾਲਾ ਵੀ ਥੱਲੇ ਲਾ ਲਿਆ। ਹਾਂਜੀ, ਹੁਣ ਆਪਾਂ ਵੜੀਆਂ ਵਗੈਰਾ, ਆਲੂ ਤੇ ਉਹ ਮੈਂ ਵਿੱਚ ਪਾ ਦੂੰਗੀ। ਹੁਣ ਇਹਦੇ ਨਾਲ ਹੀ ਪਾਣੀ ਪਾ ਕੇ ਤੇ ਇਹਦੀ ਆਪਾਂ ਇੱਕ ਵਿਸਲ ਵੀ ਮਰਵਾਉਣੀ ਆ, ਠੀਕ ਹੈ ਜੀ। ਕੜਾਹੀ ਦੇ ਵਿੱਚ ਵੀ ਤੁਸੀਂ ਬਣਾ ਲਓ, ਕੜਾਹੀ ਦੇ ਵਿੱਚ 5 ਮਿੰਟ 'ਚ, ਕਿਉਂਕਿ ਮੈਂ ਬੋਇਲਡ ਆਲੂ ਲਿਆ ਤਾਂ ਕਰਕੇ। ਤੁਸੀਂ ਆਲੂ ਨਹੀਂ ਵੀ ਪਾਉਣਾ ਤੇ ਬਿਨਾਂ ਆਲੂ ਤੋਂ ਬਹੁਤ ਵਧੀਆ ਲੱਗਦੇ, ਕਿਉਂਕਿ ਇਹ ਤਾਂ ਬੜੇ ਹੀ ਆਪ ਟੇਸਟੀ ਬਹੁਤ ਆ, ਠੀਕ ਹੈ। ਹੁਣ ਮੈਂ ਇਹਨੂੰ ਇੱਕ ਵਿਸਲ ਲਵਾ ਲੂੰਗੀ ਜੀ, ਜਿਹਦੇ ਕਰਕੇ ਜੋ ਵੀ ਗਰੇਵੀ ਦਾ ਸਾਰਾ ਅਸਰ ਉਹਦੇ ਵਿੱਚ ਵੜੀਆਂ ਵਿੱਚ ਵੀ ਆਵੇ ਜੀ, ਟੇਸਟ ਔਰ ਫਲੇਵਰ ਆਉਣਾ ਚਾਹੀਦਾ ਨਾ ਜੀ, ਤਾਂ ਕਰਕੇ ਜੀ ਇੱਕ ਵਿਸਲ ਤੋਂ ਬਾਅਦ ਦੇਖੋ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਬੜੀਆਂ ਕਿੱਦਾਂ ਨਹੀਂ, ਬਹੁਤ ਟੇਸਟੀ ਬਣਦੀਆਂ। ਦੇਖੋ ਬੜਿਆਂ ਦਾ ਸਾਈਜ਼ ਹੀ ਦੇਖੋ ਕਿੰਨਾ ਡਬਲ ਹੋ ਗਿਆ। ਓਕੇ, ਆਹ ਦੇਖੋ ਮੈਂ ਬਾਉਲ ਦੇ ਵਿੱਚ ਕੱਢ ਲਿਆ। ਬਹੁਤ ਟੇਸਟੀ ਲੱਗਦੀਆਂ ਜੀ, ਬਣਾਇਓ ਜੇ ਤੁਸੀਂ। ਮੇਰੀ ਮੰਮਾ ਰੈਸਪੀ ਬਣਾਉਂਦੇ ਸੀ, ਮੈਂ ਮੰਮਾ ਤੁਹਾਡੀ ਤੋਂ ਸਿੱਖੀ ਆ। ਮੇਰੇ ਮੰਮਾ ਬਹੁਤ ਵਧੀਆ ਕਿਚਨ ਦਾ ਕਰਦੇ ਕੰਮ, ਠੀਕ ਹੈ ਜੀ। ਹੁਣ ਦੇਖੋ ਮੈਂ ਬਾਉਲ ਦੇ ਵਿੱਚ ਕੱਢ ਕੇ ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਨਾਲ ਚਪਾਤੀ ਤੇ ਪਰੌਂਠਾ। ਮੈਂ ਆਪਣੀ ਬੇਟੀ ਦਾ ਬਣਾਇਆ ਸੀ, ਮੈਂ ਕਿਹਾ ਇੱਕ ਵਾਰੀ ਮੈਨੂੰ ਤੁਸੀਂ ਵੀਡੀਓ ਬਣਾ ਲੈਂਦੇ, ਮੈਂ ਤੁਹਾਨੂੰ ਬਾਅਦ 'ਚ ਦਿੰਦੀ ਹਾਂ। ਫਰੈਸ਼ ਮੱਖਣ ਵੀ ਬਣਾਇਆ ਸੀਗਾ, ਦੇਖੋ ਜੀ, ਖਾਇਓ ਜੇ। ਮੇਰੀ ਵੀਡੀਓ ਨੂੰ ਜੇ ਵਧੀਆ ਲੱਗੀ ਸ਼ੇਅਰ ਕਰਿਓ ਜੇ, ਲਾਈਕ ਕਰਿਓ। ਥੈਂਕ